हेलो दोस्तों, वेलकम ऑन माई चैनल। कैम यू सारे, होप तो सारे खुश हो गए, वी ऑल्सो फिट एंड फाइन एंड वेरी गुड मॉर्निंग। इतने हो गया जी 6:15 सवेर दे, ते आप अज जल्दी उठी हैं, 10-15 मिनट एक्चुअली पहले उठी हैं, बिकॉज मैं जैसे दस्या कि मैं अपने ब्लड टेस्ट करवाए से कुछ मेरे डॉक्टर ने मैं करवा गया से, सो एक रिपोर्ट मिल गई सी, एक पेंडिंग सी, ते वह मैंने कल शामी कॉल आ गई है कि आके ले जाओ रिपोर्ट होस्पिटल तो। सो मैं सहज में हूँ तैयार करके स्कूल नाले लैके जाना, जिस 2-3 मिनट लगने होस्पिटल, 2 मिनट नहीं लगने बस उन्होंने दसन से टैसट चैकअप करके जो उन्होंने लगा उन्होंने थोड़ा एक्सप्लेन करना पैना कि मैं इदा क्यों आई हूँ, बिकॉज मेरे हाथ से कोई पेपर नहीं होना अभी। सो हो सकता उन्होंने ना अगे ले जाके डॉक्टर दिखा दसना पवे भी इन्होंने मैंने बुलाया। सो इस करके सैजनू ना ही लै जाना, रिपोर्ट लैके सीधा सैजनू स्कूल छड़ के दैन मैं घर आऊँगी, तो फिर थानू मैं दिखाऊँगी दसूँगी मतलब मेरी रिपोर्ट किदा किदा आई है। सो हज 3 December है तो साड़ी मैरिज एनिवर्सरी। सो ओके, तो मैं थानू हुण अज होस्पिटल का नहीं दिखाऊँगी, बिकॉज उन्होंने बार बार पूछना पैंदा कि मैं यूट्यूब पर आई सुना यूट्यूब पर तो व्लॉग दो, तो फिर वो पुछदा कि ये वो इदा उदा। सो इस करके मैं हुण रस्ते विच तुहानू जस्ट दिखाऊँगी कि स्नो ज़्यादा वधिया कटी आ खुरी आ या किदा, ठीक है। तो चलो फिर मिलते हैं रेडी होने तो बाद सारे स्कूल छड्डन जाते हुए। ओके दोस्तों, तो हूँ आप जा रहे हैं स्कूल, सहजनू मैं स्कूल छड्डन जा रही हाँ, तो रस्ते विच पहला आप होस्पिटल जाना है, जिवें कि तुसीं जानदे हो होस्पिटल साढ़े नाल ही है, तो हूँ आप जा रहे हैं, तो बर्फ़ देखो सारी पिघल गई हुई है, सो कितें कितें जिथे घा है उहदे उपर जम्मी हुई है जिहड़ी उही है, बाकी सड़कां तो सब खिलर गई हुई है। तो चलो होस्पिटल तो रिपोर्ट लैके सहजनू स्कूल छड्ड के, तो बाद मैं घर आके मिलती हाँ तुहानू। सो देखो रस्ते च मैं तुहानू वैसे दिखाने जानी की कुछ है। हेलो जी, मेरी रिपोर्ट मिल गई आ, तो घर जाके देखते की आया, साइड में स्कूल में छड़ ही हुई हाँ। सो नैक्सट ज्यादा वैदर गाइस बर्फ मेल्ट हो चुकी है, बस कोई बर्फ नहीं हैगी, सो चलो घर चलते हैं। सो फ्रेंड्स, मेरी दोनों रिपोर्ट आ गई, चलो देखते हैं की आंदा है। पहली रिपोर्ट खोलते हैं, यस प्रॉब्लम है, इत्थे तो बहुत सारिया प्रॉब्लम्स आ। लेट्स सी, हस्बैंड नूं अज दसना बेचारे मूड औखो जी, बस उन्होंने कर दो अपनी एनिवर्सरी सैलीब्रेट। तो हूँ मैं कॉल करके अपनी डॉक्टर नूं ते उहदे को लऊंगी मैं अपॉइंटमेंट, अपॉइंटमेंट तो बिना नहीं जा सकती मेरी डॉक्टर को भी, तो फिर मैं अपॉइंटमेंट मैं कितने की मिलती देखते दे, मैं कॉल कर दी, मैं हमने कॉल कर दी थोड़े सामने, दैन कॉल करके फिर मैं उसको अपॉइंटमेंट लेनी हाँ, तो उन्होंने ये सारी रिपोर्ट्स दिखाऊंगी, तो फिर वो दसूँगी की सोल्यूशन आ, दैन मैं तुहाडे नाल शेयर करूँगी एवरीथिंग। ओके फ्रेंड्स, तो मैं हम अपनी डॉक्टर को कॉल करके अपॉइंटमेंट लेनी है, जो उन्होंने उठा लिया दे, बस उठा लेंगे होंगे। चाओ बोनजोर्नो, यो सोनो को राजविंदर, यो सर्वे अपॉइंटमेंटो कॉन डॉक्टर मोरिया रेली एन गोइतो सी कौंदो मत्तीना अल 9 मेजो
सी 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 लोनेदी मतीना अलेनोवे मेजो बबे ने चाओ ग्रासे ओके फ्रेंड्स ते मैनू अपॉइंटमेंट मिल गई है मेरी डॉक्टर नाल सो मैं मंडे 9:30 मॉर्निंग दी अपॉइंटमेंट मिली है ते मैं जाके अपनी डॉक्टर नू अपनी रिपोर्ट सिखाऊंगी दैन देखो उन्हां दा की रिस्पोंस होंदा की कहंदी आ हुण आई डोंट नो ते मैं थोड़ा ना शेयर करूंगी जो भी मेरे डॉक्टर ने कहा जे जे पॉसिबल होया उस दिन मैं व्लॉग भी कर लूंगी उत्थे डॉक्टर नाल मिला दूंगी की कहंदी सुन भी लियो ते ਮੈਨੂੰ ਟੈਲੀ ਨਹੀਂ ਆਉਂਦੀ ਬਸ ਐਂ ਤੋੜ ਮੋੜ ਕੇ ਕਰ ਲੈਂਦੀ ਮਾੜਾ ਮੋਟਾ ਸਹਿਜ ਕੋ ਸਿੱਖਣ ਦੀ ਟਰਾਈ ਕਰ ਰਹੀ ਹਾਂ ਹੁਣ ਅਤੇ ਓਕੇ ਜੀ ਫਿਰ ਮੈਂ ਹੁਣ ਬ੍ਰੇਕਫਾਸਟ ਕਰਨ ਲੱਗੀ ਹਾਂ ਬਹੁਤ ਭੁੱਖ ਲੱਗੀ ਆ ਆਫਟਰ ਬ੍ਰੇਕਫਾਸਟ ਮੈਂ ਲੰਚ ਪ੍ਰਪੇਅਰ ਕਰਕੇ ਹੀ ਤੁਹਾਨੂੰ ਮਿਲਦੀ ਹਾਂ ਸੋ ਟਿਲ ਦੈਨ ਬਾਏ ਸੋ ਗਾਇਸ ਹੇਅਰ ਆਈ ਐਮ ਸੋ ਸਾਡਾ ਲੰਚ ਪ੍ਰਪੇਅਰ ਹੋ ਗਿਆ ਜੀ ਆਪਾਂ ਕਰਨ ਜਾ ਰਹੇ ਹਾਂ ਹੁਣ ਲੰਚ ब्लैक चने विद राइस सिंपल खाना बनाया कोई सेलिब्रेशन नहीं चल रही एडी वड्डी और यस कुछ मीठा बनाया सैलेंड आ अचार आ रोटियां है बस तो इधर मेरे हसबेंड आ सुते उठ के आ गए हूँ से हाय हाय आई एम गोइंग टू सर्व कैमरा कितने आ शूटिंग किधर करन दी कैमरा कितने आ ओ सॉरी ड्रेसर कौन लगी है ड्रेसर ਪੁੱਤੇ ਕਰਨੀ ਆ ਇੱਥੇ ਨਾ ਰਿਪੋਰਟਸ ਨਹੀਂ ਪਾਉਣੀਆਂ ਤੇ ਕੈਮਰਾ ਪਿੱਛੇ ਰਹਿ ਗਿਆ ਤੇਰਾ ਓਕੇ ਫਰੈਂਡਸ ਹੇਅਰ ਆਈ ਐਮ ਵਿਦ ਅਨਦਰ ਡਰੈਸ ਅਤੇ ਫਰੈਂਡਸ ਅੱਜ ਦੀ ਡਰੈਸ ਹੈਗੀ ਹੈ ਕ੍ਰਾਂਚੀ ਸਿਲਕ ਦੀ ਸ਼ਰਟ ਐਂਡ ਸਲਵਾਰ ਉੱਪਰ ਹੈਗੇ ਬਲੌਕ ਪ੍ਰਿੰਟ ਪਲੱਸ ਸ਼ਰਟ ਦੇ ਘੇਰੇ 'ਤੇ ਹੈਗੀ ਆ ਲੈਸ ਲਗਾਈ ਹੋਈ ਬਰੋਡ ਸਟਾਈਲ ਬਰੋਡ ਲੈਸ ਅਤੇ ਇਹਦੀ ਨੈਕ ਹੈਗੀ ਆ ਜੀ ਕਿੱਦਾਂ ਦਿਖਾਵਾਂ ਤੁਹਾਨੂੰ ਓਕੇ ਇਹਦੀ ਨੈਕ ਹੈ ਜੀ ਬੋਟ ਸ਼ੇਪ ਨੈਕ ਸੋ ਇਹ ਸ਼ਰਟ ਦੀਆਂ ਆਰਮਸ ਰੱਖੀਆਂ ਮੈਂ ਇੰਨੀਆਂ ਇੱਥੇ ਵੀ ਲਗਾਈ ਆ ਲੈਸ ਇਹ ਫਸਟ ਟਾਈਮ ਮੈਂ ਲੈਸ ਲਗਾਈ ਕਿਸੇ ਸੂਟ 'ਤੇ ਅਦਰਵਾਈਜ਼ ਮੈਂ ਛੋਟੀ ਛੋਟੀ ਵਾਲੀ ਲਗਾਉਣੀ ਹੁੰਦੀ ਆ ਜਿਹੜੀਆਂ ਲਾਈਕ ਆ ਪਾਈਪਿੰਗ ਕਾਇੰਡ ਆਫ ਪਾਈਪਿੰਗ ਸੋ ਇਹਦੀ ਚੁੰਨੀ ਹੈਗੀ ਆ ਸੈਟਨ ਸਿਲਕ ਜਿਹਦੀ ਫੋਲ ਸਾਈਡ ਰਾਊਂਡਡ ਮੈਂ ਲਗਾਈ ਹੈਗੀ ਆ ਕੁਝ ਇਸ ਤਰ੍ਹਾਂ ਦੀ ਲੈਸ ਅਤੇ ਇਹਦੇ ਕੋਰਨਰ 'ਤੇ ਫੋਰ ਕੋਰਨਰਸ 'ਤੇ ਮੈਂ ਲਗਾਇਆ ਹੋਇਆ ਇਹ ਟੇਸਲਸ ਲਾਈਕ ਇੱਕ ਕੁਸ਼ਨ ਅਤੇ ਇਹਦੇ ਇਹ ਸਾਟਨ ਸਿਲਕ ਦਾ ਜਿਹੜਾ ਦੁਪੱਟਾ ਹੈ ਖੁਦ ਸਟੱਫ ਲੈ ਕੇ ਮੈਂ ਤਿਆਰ ਕੀਤਾ ਇਹ ਦੁਪੱਟਾ
ਇਹਨੂੰ ਮੈਂ ਕੱਟਿਆ ਸਟੋਲ ਟਾਈਪ 'ਚ। ਹੁਣ ਤੱਕ ਤੁਸੀਂ ਸਮਝ ਗਏ ਹੋਣੇ ਆ ਮੈਨੂੰ ਸਿੰਥੈਟਿਕ ਸਟੱਫ ਬਹੁਤ ਪਸੰਦ ਆਉਂਦਾ ਹੈ, ਬਲੌਕ ਪ੍ਰਿੰਟ ਬਹੁਤ ਪਸੰਦ ਆਉਂਦਾ ਹੈ ਅਤੇ ਦੁਪੱਟੇ ਸਟੋਲ ਟਾਈਪ ਬਹੁਤ ਪਸੰਦ ਆਉਂਦੇ ਆ ਜਿਹੜੇ ਕਿ ਮੈਂ ਸਟੱਫ ਲੈ ਕੇ ਖੁਦ ਹੀ ਬਣਾਉਂਦੀ ਹਾਂ। ਸੋ ਸਲਵਾਰ ਹੈਗੀ ਆ ਜੀ ਨੈਰੋ ਚੱਕਵਾਂ ਪਹੁੰਚਾ, ਬਟ ਪ੍ਰੋਪਰ ਨਹੀਂ ਆ ਰਹੀ ਚੱਕਵਾਂ ਪਹੁੰਚਾ। ਸੋ ਅਤੇ ਜੁੱਤੀ ਨਾਲ ਮੈਂ ਪਾਈ ਹੋਈ ਆ ਗੋਲਡਨ ਜਿਹੜੀ ਤੁਸੀਂ ਹਮੇਸ਼ਾ ਹੀ ਵੇਖਦੇ ਹੋ। ਸੋ ਇਟਸ ਆ ਮਾਈ ਓਵਰਆਲ ਡਰੈਸ ਅਤੇ ਇਹਦੀ ਬੈਕ ਸਾਈਡ 'ਤੇ ਵੀ ਇਸ ਤਰ੍ਹਾਂ ਪ੍ਰਿੰਟ ਆ ਲਾਈਨਸ ਵਾਲਾ ਅਤੇ ਫਰੰਟ 'ਤੇ ਛੋਟੇ ਛੋਟੇ ਪ੍ਰਿੰਟ ਪਲੱਸ ਨੀਚੇ ਬਣਿਆ ਹੋਇਆ। ਮੈਂ ਬਲੌਕ ਪ੍ਰਿੰਟ ਵੀ ਕਰ ਲੈਂਦੀ ਹਾਂ ਬਟ ਇਹ ਨਹੀਂ ਮੈਂ ਕਰਵਾਇਆ ਹੋਇਆ। ਅਤੇ ਗਾਇਸ ਤਾਂ ਇਹ ਸੀ ਮੇਰੀ ਓਵਰਆਲ ਡਰੈਸ ਅਤੇ ਇਹ ਜਿਹੜੀ ਨੈਰੋ ਸਲਵਾਰ ਆ ਬਣਾਉਣੀ ਬਹੁਤ ਹੀ ਈਜ਼ੀ ਆ, ਬਹੁਤ ਹੀ ਈਜ਼ੀ। ਇੰਨੇ ਲਫੜੇ ਡਫੜੇ ਨਹੀਂ ਹੈਗੇ ਕਿ ਬੁਟੀਕਾਂ 'ਤੇ ਬਣਵਾਓ ਅਤੇ ਇੰਨੇ ਇੰਨੇ ਪੈਸੇ ਖਰਚ ਕਰੋ, ਉਹ ਪਤਾ ਨਹੀਂ ਕੀ ਚਸਕੇ ਮਸਕੇ ਲਾ ਦਿੰਦੇ ਆ। ਸੋ ਈਜ਼ੀ ਆ ਬਣਾਉਣੀ, ਮੈਂ ਤੁਹਾਨੂੰ ਦੱਸੂੰਗੀ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਜਸਟ ਨੈਰੋ ਪਹੁੰਚਾ ਚੱਕਵੀਂ ਸਲਵਾਰ ਕਿੱਦਾਂ ਕ੍ਰੀਏਟ ਕਰ ਸਕਦੇ ਹਾਂ, ਮੈਂ ਤੁਹਾਨੂੰ ਦੱਸੂੰਗੀ ਬਣਾਉਣੀ। ਸੋ ਗਰਲਸ ਤੁਸੀਂ ਈਜ਼ਲੀ ਸਿੱਖ ਸਕਦੇ ਹੋ ਅਤੇ ਤੁਸੀਂ ਆਪ ਹੀ ਬਣਾ ਕੇ ਪਾ ਸਕਦੇ ਹੋ। ਨਾ ਛੋਟੀਆਂ ਛੋਟੀਆਂ ਚੀਜ਼ਾਂ ਐਡ ਕਰਕੇ, ਛੋਟੇ ਛੋਟੇ ਐਲੀਮੈਂਟਸ ਐਡ ਕਰਕੇ ਤੁਸੀਂ ਇੱਕ ਅਟਰੈਕਟਿਵ ਡਰੈਸ ਬਣਾ ਲੈਂਦੇ ਹੋ। ਸੋ ਮੇਰੀ ਇਹ ਡਰੈਸ ਕਿਵੇਂ ਦੀ ਲੱਗੀ ਪਲੀਜ਼ ਦੱਸਿਓ, ਆਈ ਡੋਂਟ ਨੋ ਵੀਡੀਓ 'ਚ ਇਹ ਕਿੱਦਾਂ ਦੀ ਲੱਗ ਰਹੀ ਆ। ਅਸਲ 'ਚ ਤਾਂ ਇਹਦੇ 'ਤੇ ਬਹੁਤ ਕਮੈਂਟ ਹੋਏ ਆ ਮੇਰੀਆਂ ਫਰੈਂਡਸ ਵੱਲੋਂ ਮੈਨੂੰ। ਸੋ ਇਹ ਸੀ ਮੇਰੀ ਓਵਰਆਲ ਡਰੈਸ, ਹੋਪ ਤੁਹਾਨੂੰ ਚੰਗੀ ਲੱਗੀ ਹੋਏਗੀ। ਅਤੇ ਹੁਣ ਮੈਂ ਸਹਿਜ ਨੂੰ ਸਕੂਲ ਲੈਣ ਜਾਣਾ ਅਤੇ ਵੀਡੀਓ ਨੂੰ ਮੈਂ 2 ਮਿੰਟ ਦੀ ਵੀਡੀਓ ਬਣਾਉਣੀ ਸੀ, 2-3 ਮਿੰਟ ਦੀ। ਦੈਟਸ ਵਾਈ ਮੈਂ ਰਬਾਬ ਨੂੰ ਸਕਰੀਨ ਟਾਈਮ ਦਿੱਤਾ, ਹੁਣ ਇਹਦੇ ਸੌਣ ਦਾ ਟਾਈਮ ਆ। ਪਾਪਾ ਨੂੰ ਇਹਨੂੰ ਸਵਾ ਕੇ ਜਾਣਾ ਕਿਉਂਕਿ ਪਾਪਾ ਨੂੰ ਡਿਸਟਰਬ ਨਾ ਕਰੇ, ਪਾਪਾ ਫੁੱਲ ਡੇ ਬਿਜ਼ੀ ਸੀਗੇ, ਸਿਰਫ ਲੰਚ ਕੀਤਾ ਸਾਡੇ ਨਾਲ ਉਹਨਾਂ ਨੇ। ਅਤੇ ਬਸ ਇਹਨੂੰ ਮੈਂ ਹੁਣ ਵੀਡੀਓ ਦਾ ਇਹਨੂੰ ਕਰਕੇ ਦੈਨ ਮੈਂ ਚੇਂਜ ਕਰਕੇ ਅਤੇ ਰਬਾਬ ਨੂੰ ਸਵਾ ਕੇ ਫਿਰ ਮੈਂ ਚੱਲੀ ਹਾਂ ਸਹਿਜ ਨੂੰ ਲੈਣ ਸਕੂਲ ਤੋਂ। ਓਕੇ ਜੀ ਬਾਏ, ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਅਤੇ ਇਸ ਤੋਂ ਅੱਗੇ ਮੈਂ ਕੀ ਕਰਾਉਂਦੀ ਹਾਂ, ਸਕੂਲ ਲੈ ਜਾਣ ਗਈ ਸਹਿਜ ਨੂੰ ਜਾਂ ਲਿਆਉਂਦੇ ਹੋਈ ਰਸਤੇ 'ਚ ਕੁਛ ਕੈਪਚਰ ਕਰਦੀ ਹਾਂ ਜਾਂ ਨਹੀਂ, ਆਈ ਡੋਂਟ ਨੋ ਕਿ ਆ ਕੇ ਬਾਅਦ 'ਚ ਸ਼ਾਮ ਨੂੰ ਕਰਦੀ ਹਾਂ, ਕੁਛ ਪਤਾ ਨਹੀਂ ਹੈਗਾ ਹਜੇ। ਓਕੇ ਅਤੇ ਬਾਏ। ਓਕੇ ਫਰੈਂਡਸ, ਸਹਿਜ ਸਕੂਲ ਤੋਂ ਆ ਚੁੱਕਾ ਹੋਇਆ ਅਤੇ ਬਾਅਦ ਹਨੇਰਾ ਹੋਣਾ ਵੀ ਸ਼ੁਰੂ ਹੋ ਗਿਆ। ਸੋ ਅਸੀਂ ਫਿਰ ਪਾ ਲਏ ਉਹੀ ਆਪਣੀ ਕੋਸਟਿਊਮ ਖੁੱਲ੍ਹੇ ਡੁੱਲੇ ਘਰ ਪਾਉਣ ਵਾਲੇ, ਸਹਿਜ ਨੇ ਵੀ ਉਹੀ, ਰਬਾਬ ਨੇ ਵੀ ਉਹੀ ਖੁੱਲ੍ਹੇ ਡੁੱਲੇ। ਘਰ ਵਿੱਚ ਆਪਾਂ ਆਲਵੇਜ਼ ਇੱਦਾਂ ਖੁੱਲ੍ਹੇ ਡੁੱਲੇ ਪਾ ਕੇ ਰੱਖਦੇ ਹਾਂ, ਜਦੋਂ ਬਾਹਰ ਜਾਈਦਾ ਚੀ ਤਿਆਰ ਹੋ ਕੇ ਫਿਰ ਆ ਕੇ ਫਟਾਫਟ ਲਾ ਕੇ ਪਾ ਲਈਦਾ, ਬਿਕੋਜ਼ ਆਈ ਐਮ ਨੋਟ ਕੰਫਰਟੇਬਲ ਇਨ ਦਿਸ ਕਾਇੰਡ ਆਫ ਡਰੈਸਿਸ। ਸੋ ਮੈਰਿਜ ਐਨੀਵਰਸਰੀ ਨੂੰ ਸੈਲੀਬ੍ਰੇਟ ਕਰਨ ਦੇ ਲਈ ਸਾਡੇ ਬੱਚਿਆਂ ਦਾ ਬਹੁਤ ਵੱਡਾ ਯੋਗਦਾਨ ਆ, ਉਹਨਾਂ ਨੇ ਘਰ ਨੂੰ ਬਹੁਤ ਜ਼ਿਆਦਾ ਡੈਕੋਰੇਟ ਕੀਤਾ। ਲੈਟਸ ਸੀ, ਇਹ ਦੇਖੋ ਜੀ ਉੱਧਰ ਬਾਬਾ ਜੀ ਚੱਲ ਗਏ ਅਤੇ ਇਹ ਦੇਖੋ ਜੀ ਸਾਡੇ ਬੱਚਿਆਂ ਦਾ ਯੋਗਦਾਨ ਐਨੀਵਰਸਰੀ ਸੈਲੀਬ੍ਰੇਟ ਕਰਨ ਵਿੱਚ। ਵਾਹ ਵਾਹ ਵਾਹ, ਕਿਆ ਡੈਕੋਰੇਸ਼ਨ! ਓਏ ਨੋ ਨੋ ਸੈਸ਼, ਓਕੇ ਦੋਸਤੋ ਤਾਂ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ। ਸੋ ਅਰਲੀ ਮੋਰਨਿੰਗ, ਓ ਸੋਰੀ ਨੋਟ ਅਰਲੀ ਮੋਰਨਿੰਗ, ਅਰਲੀ ਛੇਤੀ ਖਤਮ ਕਰ ਰਹੀ ਹਾਂ ਆਪਣੇ ਵਲੋਗ ਨੂੰ, ਬਿਕੋਜ਼ ਕੱਲ੍ਹ ਦੇ ਵਲੋਗ ਦੀ ਮੈਨੂੰ ਪਲੈਨਿੰਗ ਕਰਨੀ ਆ। ਸੋ ਮੇਰੇ ਹਸਬੈਂਡ ਇਨ ਦਾ ਐਂਡ ਕੁਛ ਕਹਿਣਾ ਚਾਹੁੰਦੇ ਆ। ਹਾਏ, ਸਤਿ ਸ਼੍ਰੀ ਅਕਾਲ, ਕੀ ਹਾਲ, ਹੋਰ ਸੁਣਾਓ, ਐਨੀਵਰਸਰੀ ਵਾਲੇ ਦਿਨ ਕੁਛ ਕਹਿਣਾ ਚਾਹੁੰਦੇ ਸਪੈਸ਼ਲ ਮੇਰੇ ਲਈ, ਕੀ ਕਹਿਣਾ ਚਾਹੁੰਦੇ ਹੋ ਦੱਸੋ? ਛੇਤੀ ਬੜੇ ਜਿੰਦ ਕਹਿੰਦੇ ਵੈਰੀ ਬਿਊਟੀਫੁਲ ਸੌਂਗ। ਓ ਬਿਊਟੀਫੁਲ ਛੱਡੋ, ਕੋਈ ਮੇਰੀ ਗੁਣ ਗਾਣ ਵੀ ਦੱਸ ਦਿਆ ਕਰੋ। ਆਈ ਲਵ ਯੂ ਪਾਪਾ, ਟੂ ਯੂ, 2 3 ਤੋਂ ਸਾਥ ਦੇਣ ਨਹੀਂ ਮੇਰਾ, ਥੈਂਕ ਯੂ। ਪਗਲੇ ਨੂੰ ਲਾਈਕ ਕਿਉਂ? ਨਹੀਂ, ਬਹੁਤ ਵਧੀਆ ਬੱਚਿਆਂ ਨੂੰ ਸਾਂਭ ਰਹੇ ਤੁਸੀਂ, ਥੈਂਕ ਯੂ। ਮੇਰੀ ਪਰਵਰਿਸ਼ ਬਹੁਤ ਵਧੀਆ ਕਰਦੇ। ਪਰਵਰਿਸ਼ ਯੂ ਮੀਨ ਟੂ ਸੇ ਮੈਂ ਇੱਕ ਚੰਗੀ ਵਾਈਫ ਹਾਂ, ਇੱਕ ਚੰਗੀ ਮਦਰ ਹਾਂ? ਹਾਂਜੀ। ਕੁੱਕ ਨਹੀਂ ਹੈਗੀ? ਕੁੱਕ ਵੀ ਤਾਂ ਘੈਂਟ ਆ ਪੂਰੀ, ਤੂੰ ਡਿਜ਼ਾਈਨਰ ਵੀ ਹੈਗੀ? ਕੁੱਕ ਡਿਜ਼ਾਈਨਰ ਵਧੀਆ, ਤੇ ਚ ਪੂਰੇ ਗੁਣਾ, ਪੂਰੀ ਬੰਬ ਪਟਾਕਾ। ਓ ਮਾਈ ਗੋਡ, ਬੰਬ ਪਟਾਕਾ, ਹਲਵਾਈਆ, ਸ਼ੁਰਲੀਆਂ, ਨਾਰ, ਫੁੱਲ ਚੜੀਆਂ, ਓਕੇ, ਹੋਰ ਸਾਰਾ ਕੁਝ ਠੀਕ ਆ। ਤੇ ਹੁਣ ਓਕੇ, ਤੇ ਮੈਂ ਵੀ ਇਸ ਮੌਕੇ ਤੇ ਕੁਝ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਅੱਜ ਐਨੀਵਰਸਰੀ ਵਾਲੇ ਦਿਨ। ਤੁਹਾਨੂੰ ਪਤਾ ਆ ਵੀਰਵਾਰ ਆਪਣੀ ਮੈਰਿਜ ਹੋਈ ਤੇ ਬੜੇ ਚਿਰਾਂ ਬਾਅਦ ਵੀਰਵਾਰ ਐਨੀਵਰਸਰੀ ਆਈ ਆਪਣੀ, ਜਿਹਦੇ ਹਮੇਸ਼ਾ ਬੁੱਧਵਾਰ ਸ਼ੁੱਕਰਵਾਰ। ਓਕੇ, ਤੇ ਇਸ ਮੌਕੇ ਤੇ ਮੈਂ ਆਪਣੇ ਹਸਬੈਂਡ ਨੂੰ ਸਭ ਤੋਂ ਪਹਿਲਾਂ ਤੇ ਕਹਿਣਾ ਚਾਹੂੰਗੀ ਲਵ ਯੂ,
फिर मैं कहना चाहूंगी कि थैंक यू बीइंग अ माय लाइफ पार्टनर, सच्ची मुझे लो उधर मैंने क्लिक कर दिया। ते ए आ साडी नन्ना जी प्रोडक्शन, बाय। प्लीज चैनल सब्सक्राइब कर दो, वीडियो शेयर कर दो, लाइक कर दो, एंड मेरे सब्सक्राइब कर दिया करो मेरे चैनल प्लीज। वॉच टाइम इतना सोना मिल रहा है, थैंक यू वेरी मच फॉर वॉच टाइम। बट सब्सक्राइबर जिन्ने भी हो, अगर 300 350 तो सारे एक एक दो दो सब्सक्राइबर भी दवो तो मेरे सब्सक्राइबर पूरे हो जाए। सो प्लीज प्लीज प्लीज, ओके बाय। तो मिलते हैं अगले व्लॉग च, टिल देन बाय, लव यू ऑल। मिलते शनिवार, शनिवार का व्लॉग या स्पेशल एनिवर्सरी व्लॉग बना रहे हैं आप शनिवार, क्योंकि मैं आज बिजी जी थोड़ा ते सुत्ता रही सी सवेर तो थोड़ा कम पै गया सी ते चल गए उधर ते हुण शनिवार नूं तुहानूं सारी गलबात करांगे दरना। ओके बाय। ते साडी जिहड़ी मैरिज ग्रीस दे विच होई सी, वैसे सैजरी कहना किन्ना कि दसना जी, ते बहुत वधिया यारां दोस्तां मित्रां ने मैरिज साडी करवाई सी उत्थे, उहदा नां ते इहनां दा परिवार उत्थे सी, नां मेरा परिवार उत्थे सी, ते बहुत दोस्तां ने कीती सैजरी। बाकी तुहानूं शनिवार सारा कुछ दसांगे जिद्दां जिद्दां सारा कुछ होया। ओके बाय बाय फ्रेंड्स।